अस्सलाम वालेकुम फ्रेंड्स, वेलकम माय न्यू व्लॉग। हम लोग शूट करने जा रहे हैं। हम 2 लोग हैं और ये तीसरा है और कुछ लोग आ रहे हैं। इधर को दो थोड़ा सा। ये देखो अच्छा, ये कह रहे हैं हम टिकटॉक बनाने जा रहे हैं। ये भाई लोग टिकटॉक बनाने जा रहे हैं। हाँ जी हाँ जी जा रहे हैं हम शूट करने। ये शूट करने जा रहे हैं, ये वाले मुंह। हाँ ये वाला मुंह भी, ये भी ये वाला भी जा रहा है। लॉन लाना तो गाइस हम शूट वाली जगह पर पहुंच गए हैं और इस बंदे की बैणियकियां देखे। ये क्या हरकतें कर रहा है। बच्ची कितने बच्ची इसके कीड़ा है। जो गाड़ी के नीचे है, जो इसकी पीठ के नीचे है। ਨਹੀਂ ਆਪਣੇ ਘਰ ਦੀ ਛੱਤ ਦੇ ਉੱਤੇ ਪੈਂਪਰ ਦੀ ਮਸ਼ਹੂਰੀ ਦੇਣ ਚੜਿਆ ਇਹਨੂੰ ਉੱਤੋਂ ਹੀ ਕਿਸੇ ਬੱਚੇ ਨੇ ਧੱਕਾ ਦੇ ਦਿੱਤਾ ਥੱਲੇ ਡੇਗ ਕੇ ਤੇ ਅੱਗੋਂ ਮਿੱਟੀ ਘਟਾ ਚਾੜ ਕੇ ਤੇ ਅੱਗੋਂ ਮਹੱਲੇ ਨੂੰ ਕੀ ਕਹਿ ਰਿਹਾ ਵਾ ਬਾਬਾ ਜੀ ਪੈਂਪਰ ਏਡਾ ਵਧੀਆ ਵਾ ਸਾਡੀ ਪਿੱਠ ਪਾੜ ਗਈ ਆ ਪੈਂਪਰ ਨਹੀਂ ਪਾਟਾ ਹੈ ਆਪਾਂ ਇਹ ਸਾਈਕਲ ਚੋਰੀ ਕਰਕੇ ਕਹਿੰਦਾ ਮੈਂ ਚੋਰੀ ਦਾ। ਪੀਜ਼ੇ ਵਾਲੇ ਨੇ ਕਿਹਨੂੰ ਕੁੱਟਿਆ ਸੀ? ਇਹਨੂੰ ਕਾਮਰਾਨ ਨੂੰ ਕੁੱਟਿਆ ਉਹਨਾਂ ਨੇ ਭਾਈ। ਕਿਉਂ ਉਹਨੂੰ ਪੀਜ਼ਾ ਆਰਡਰ ਕੀਤਾ ਈ ਉਹਨੂੰ ਕਰਕੇ ਤੇ ਅੱਗੋਂ ਕਹਿ ਲਿਆ ਯਾਰ ਡੱਬਾ ਲਾ ਕੇ ਕਹਿੰਦਾ ਮੈਨੂੰ ਘਰ ਹੀ ਛੱਡਿਆ ਲੈ। ਉਹ ਕੁੱਤੀ ਜਾ ਤੂੰ ਤੇ ਰੁਕ ਜਾ। ਓਏ ਦੇ ਸੋਹਣੇ ਇੱਧਰ ਬਈ ਚਿਆ ਓਏ ਮੈਂ ਨਾ ਸੁਣਾ ਪੁੱਤਰ ਅਸੀਂ ਐਡੇ ਅਮੀਰ ਆ ਮੈਂ ਜੁੱਤੀ ਲਈ ਲਾਹੌਰੋਂ ਵੀ ਪੂਰੇ 12,000 ਦੀ। ਇਹ ਅਸੀਂ ਏਡੇ ਅਮੀਰ ਆ 15,000 ਦੀ ਜੁੱਤੀ ਆ ਕਰਾਚੀੋਂ ਲਈ ਹੈ। ਉਹ ਬੇਟੇ ਆ ਤੇ ਜੁੱਤੀਆਂ ਦੋਵੇਂ ਮੇਰੀ ਦੁਕਾਨ ਦੇ, ਮੇਰੇ ਤੇ ਦੁਕਾਨ ਹੀ ਦੁਬਈ ਆ। ਕਿਹੜੇ ਹਿਸਾਬ ਨਾਲ ਝੂਠ ਬੋਲਣੇ? ਓ ਪੁੱਤਰ ਅਸੀਂ ਐਡੇ ਅਮੀਰ ਆ ਮੈਂ ਜੁੱਤੀ ਲਈ ਲਾਹੌਰੋਂ ਉਹ ਵੀ ਪੂਰੇ 12,000 ਦੀ। ਅਸੀਂ ਏਡੇ ਅਮੀਰ ਆ 15,000 ਦੀ ਜੁੱਤੀ ਲਈ ਕਰਾਚੀੋਂ। ਜਾ ਬਹਿ ਜਾ ਪੁੱਤਰ, ਇਹ ਦੋਵੇਂ ਮੇਰੀ ਦੁਕਾਨ ਦੀਆਂ, ਮੇਰੀ ਦੁਕਾਨ ਦੁਬਈ ਚ ਆ। ਇਹ ਉੱਥੋਂ ਲਿਆਂਦੀ ਹੋਣੀ ਤੁਸੀਂ।